गुड आफ्टरनून, नमस्कार, आदाब, सत श्री अकाल, जी आयान ओ शलोम। आप सब जी का स्वागत है सुरजीत सिंह पन्नू दे इस ट्रकिंग वीरां दे, जिहड़े ट्रकां वाले वीर हैगे ने ट्रकिंग इंडस्ट्रीज़ दे विच ने, उन्हां दे इस मन भावने शो दे विच और तुहाडी सेवा दे विच हाजिर है तुहाडा अपना होस्ट रमाकांत डावर। तुसीं जिथे वधिया और चढ़ते गाने सुनते हो सुरजीत सिंह पन्नू ते इन्हां दे स्टाफ दे द्वारा, उत्थे सुरजीत सिंह पन्नू तुहाडे वास्ते कई नवीं चीज़ां भी लैके आउंदा। और अज तुहाडे नाल गलबात कराउणगे गोगी दोसांझ दे नाल, सिर्फ गोगी। एक तो यह बहुत चक्कर है जी कि सुरजीत सिंह पन्नू जिस टाइम शो हुंदा अद्धी गल पहले दसदा दी बाद विच, तो गोगी जिहड़ा बापू सूरता सिंह या बापू सूरत सिंह जी जिन्हां नूं दोनों नावों तो जाणिया जांदा हैगा, जिहड़े बंदी लोग हैगे ने हिंदुस्तान दी जेलां दे विच, उन्हां नूं छुड़ाउण दे वास्ते पिछले काफ़ी लंबे अरसे तो भुख हड़ताल ते बैठे ने। और अगर अजकल तुसीं फेसबुक ते उन्हां दी फोटोआं देखो बापू सूरत सिंह दीआं, या इंटरनेट ते देखो जिहड़ी करंट फोटोज़ ने, उन्हां जिहड़ी बैली है जिहड़ा पेट है ओ जिवें कहिंदे कि पिचक गया होया, गुब्बारे दे विच्चों जिवें हवा निकल जांदी है, जिवें किसी चीज़ नूं कुछ खाना नहीं मिलदा भुखमरी तो या भुखे रहन दी वजह तो, बिल्कुल वो पिचक गया। तो इस तरह लगता है कि जिवें उसना दे शरीर दे विच उन्हां दी जिहड़ी बैली है कि जिहड़ा उन्हां दा पेट है उस दे विच अंतड़ियां भी है नहीं, और काफ़ी लंबे अरसे तो इस भुख हड़ताल ते बैठे हुए हैं। बड़े खुले शब्दों दे विच मैं एक्सप्लेन कर रहा कि उन्हां दा शरीर सुक जिहा गया होया, उन्हां दे वखियां जिहड़ियां ने, उन्हां जिहड़ा पेट है वो एक बिल्कुल उन्हां दी रीढ़ दी हड्डी दे नाल लग्गिया होया। दोस्तो, प्यारे स्रोतियो, माताओ भैनो, बजुर्गो, अजीज़ दोस्तो, बहुत औखा हैगा कि दो टाइम दी रोटी नूं ही छड़ना। असीं तीन टाइम खाने हैं, उस तो बाद स्नैक्स लैने, सवेरे चाह पानी पीने, तो जिहड़ा बंदा इन्ने अरसे तो भुख हड़ताल ते बैठा, पता नहीं उन्होंने कितों हिम्मत मिल रही है, कितों ताकत मिल रही है। हो सकता तुहाडी सारिआं दी दुआवां उन्हां दे नाल जुड़ियां होण, हो सकता उन्हां दे नाल कई ऐसे लोगों दीआं वी दुआवां जुड़ियां होण जिहड़े रब दे नाल जुड़े हुए ने, और उन्हां निर्दोष लोगों दीआं वी दुआवां जुड़ियां होण जिन्हां दे वास्ते उह भुख हड़ताल ते बैठे ने। असीं गोगी भाई साहब दे नाल हुणे गल करांगे, तुहाडे रूबरू करावांगे करंट हालात दे मुताबक कि की हो रिहा, किहड़ी जथेबंदियां उन्हां दे नाल ने, सरकारां ने कित्थे तक उन्हां नूं अप्रोच कीती है, लीडर्स ने कित्थे तक अप्रोच कीती है, धार्मिक ते समाजिक जथेबंदियां ने कित्थे तक उन्हां दे नाल गलबात कीती है इस भुख हड़ताल नूं हटाउण दे वास्ते, तो उन्हां नूं की आश्वासन दिते ने, या किसी लेखे किसी पासे ये गलबात लग रही है, या जिहड़े लोग अपनी सज़ा पूरी कर चुके ने उन्हां नूं रिहा किया जाएगा या नहीं किया जाएगा। प्यारे स्रोतियो, हर एक दे आप अपने विचार ने, अज दे इस मसले दे विच मैं अपने कोई विचार नहीं रख रहा, सिर्फ गलबात करांगे। तो इस तो पहले कि असीं उन्हां नाल गलबात करिए, तुहानूं एक होर ट्रकां वाले वीरां दे वास्ते गीत सुनाउने आ।
ਲਓ ਜੀ ਸਾਡੇ ਨਾਲ ਅਜੀਤ ਗਿੱਲ ਜੀ ਏਅਰ ਦੇ ਉੱਤੇ ਨੇ। ਹਾਂਜੀ ਉਹ ਕਾਲ ਡ੍ਰਾਪ ਹੋ ਗਈ ਸੀ। ਹਾਂਜੀ ਹਾਂਜੀ ਤੁਸੀਂ ਏਅਰ ਤੇ ਹੋ। ਤੁਸੀਂ ਇਹ ਮੁੱਦਾ ਗੱਲ ਕਰਦੇ ਸੀ ਬਾਪੂ ਸੂਰਤ ਸਿੰਘ ਦੀ ਜੀ, ਤੇ ਉਹ ਵਿਚਾਰ ਤਾਂ ਇਹ ਆਉਂਦਾ ਸੀ ਵੀ ਜਿਹੜੀ ਇੰਡੀਆ ਦੀ ਗਵਰਨਮੈਂਟ ਆ ਹਾਂਜੀ ਜਾਂ ਉੱਥੋਂ ਦੇ ਲੀਡਰ ਆ ਜੀ, ਉਹ ਕੋਈ ਵੀ ਕੰਮ ਉਹਨਾਂ ਨੇ ਪਤਾ ਨੀ ਉਹਨਾਂ ਦਾ ਪੈਮਾਨਾ ਕੀ ਰੱਖਿਆ ਕਿ ਜਿੰਨਾ ਚਿਰ ਲੋਕ ਗੱਡੀਆਂ ਨਾ ਰੋਕਣ, ਜਿੰਨਾ ਚਿਰ ਲੋਕ ਟੈਂਕੀਆਂ ਦੇ ਨਾ ਚੜ੍ਹਨ ਜਾਂ ਆਤਮਘਾਤ ਨਾ ਕਰਨ, ਤੇ ਲੱਖਾਂ ਉਦੋਂ ਕੋਈ ਲੱਖਾਂ ਕਰੋੜਾਂ ਦਾ ਨੁਕਸਾਨ ਕਰਾ ਕੇ ਜੀ ਫਿਰ ਉਹ ਕੰਮ ਕਰਦੇ ਆ। ਪਰ ਗਿੱਲ ਸਾਹਿਬ ਗੱਲ ਇੱਕ ਹੋਰ ਵੀ ਹੈ ਕਿ ਜਿਸ ਟਾਈਮ ਸਾਡੇ ਲੋਕ ਉੱਥੇ ਆਤਮ ਹੱਤਿਆ ਕਰਦੇ ਆ, ਟੈਂਕੀਆਂ 'ਤੇ ਚੜ੍ਹਦੇ ਆ, ਸੜਕਾਂ ਰੋਕਦੇ ਹੈ ਜਾਂ ਰੇਲਵੇ ਦੀ ਪਟੜੀਆਂ ਦੇ ਉੱਤੇ ਖੜ੍ਹ ਕੇ ਰੇਲ ਗੱਡੀਆਂ ਰੋਕ ਦਿੰਦੇ ਆ, ਅਤੇ ਜਿਸ ਟਾਈਮ ਵਕਤਾਂ ਦਾ ਲੀਡਰਾਂ ਨੂੰ ਚੁਣਨ ਦਾ, ਅਤੇ ਜਿਹੜੇ ਇਹ ਲੀਡਰ ਸਾਡੀ ਗੱਲਬਾਤ ਮਤਲਬ ਉੱਥੋਂ ਦੇ ਲੋਕਾਂ ਦੀ ਗੱਲਬਾਤ ਨਹੀਂ ਸੁਣਦੇ, ਅਸੀਂ ਉਹਨਾਂ ਸੋਰੀ ਮੈਂ ਫਿਰ ਵਰਡ ਅਸੀਂ ਯੂਜ਼ ਕਰ ਗਏ, ਜਿਹੜੇ ਉੱਥੋਂ ਦੇ ਰਹਿਣ ਵਾਲੇ ਨੇ ਉਹ ਬਾਸ਼ਿੰਦੇ ਉੱਥੋਂ ਦੇ ਜਿਹੜੇ ਵੋਟਰਸ ਨੇ ਉਹ ਫਿਰ ਉਹਨਾਂ ਲੀਡਰਾਂ ਨੂੰ ਹਰ ਇਲੈਕਸ਼ਨ ਦੇ ਵਿੱਚ ਕਿਉਂ ਚੁਣਦੇ ਨੇ? ਉਹ ਗੱਲ ਤਾਂ ਇਹ ਹੈ ਜੀ, ਵੇਖੋ ਅੰਨਿਆ ਟਿਕਾਣਾ ਰਾਜਾ, ਇਹ ਗੱਲ ਹੈਗੀ ਆ। ਉਹ ਵੀ ਤੁਹਾਡੀ ਗੱਲ ਠੀਕ ਹੈ, ਉਹਨਾਂ ਨੂੰ ਕੋਈ ਲੱਭ ਹੀ ਨਹੀਂ ਰਹੇ ਕਿ ਜਿਹੜੇ ਇੰਨੇ ਆਨਸਟ ਤੇ ਇੰਨੇ ਕਿਰਦਾਰ ਵਾਲੇ ਹੋਣ। ਥੋੜੀ ਬਹੁਤੀ ਆਮ ਪਾਰਟੀ ਦੇ ਵਿੱਚ ਆਸ ਕੀਤੀ ਸੀ ਜਾਂ ਕਰ ਰਹੇ ਆ, ਪਰ ਉਹਦੇ ਵਿੱਚ ਵੀ ਅਜੇ ਬੜੀ ਕਿੰਤੂ ਪਰੰਤੂ ਹੈਗੀ ਵੀ ਉਹਨਾਂ ਦਾ ਤਜਰਬਾ ਕਿਸ ਤਰ੍ਹਾਂ ਰਹੂਗਾ, ਉਹਨਾਂ ਦੇ ਲੀਡਰ ਕਿਸ ਤਰ੍ਹਾਂ ਦੇ ਬਣਨਗੇ। ਤੇ ਦੂਜੀ ਗੱਲ ਮੈਂ ਇਹ ਕਰਨੀ ਚਾਹੁੰਦਾ ਸੀ ਕਿ ਆਪਾਂ ਸਲਾਹਾਂ ਤਾਂ ਲੈ ਲੈਂਦੇ ਹਾਂ ਵੀ ਉਹਨਾਂ ਆਏ ਹੋਏ ਦੁਆਵਾਂ ਹੋਈਆਂ, ਪਰ ਚਲੋ ਜੋ ਕੁਛ ਆਪਾਂ ਇੱਥੇ ਬੈਠੇ ਕਰ ਸਕਦੇ ਹਾਂ ਜਾਂ ਮਤੇ ਲੈ ਸਕਦੇ ਹਾਂ ਜਾਂ UNO ਤੱਕ ਅਪਰੋਚ ਕਰ ਸਕਦੇ ਹਾਂ ਜਾਂ ਦੂਜਿਆਂ ਮੁਲਕ, ਉਹੀ ਆਪਾਂ ਨੂੰ ਕੋਈ ਰੂਪ ਰੇਖਾ ਕਰਕੇ ਤੇ ਉਹਦੇ ਤੇ ਐਕਸ਼ਨ ਕਰਨਾ ਚਾਹੀਦਾ। ਐਕਸ਼ਨ ਗਿੱਲ ਸਾਹਿਬ ਇੱਕ ਤਾਂ ਹੋਰ ਵੀ ਗੱਲ ਹੈ ਕਿ ਮੇਰੀ ਤੇ ਹਾਂਜੀ ਇਹੋ ਦਰਖਾਸਤ ਆ। ਹਾਂਜੀ ਜਿਸ ਤਰ੍ਹਾਂ ਹੁਣ ਤੁਸੀਂ ਹੈਗੇ ਹੋ, ਅਸੀਂ ਹੈਗੇ ਹਾਂ, ਅਸੀਂ ਇੱਥੋਂ ਦੇ ਸਿਟੀਜ਼ਨਸ ਹੈਗੇ ਹਾਂ, ਅਸੀਂ ਇਸ ਮੁਲਕ ਦੇ ਬਾਰੇ ਵੀ ਸੋਚਦੇ ਹਾਂ, ਉਸ ਮੁਲਕ ਤੋਂ ਆਏ ਹੋਏ ਹਾਂ, ਉਸ ਮੁਲਕ ਦੇ ਵੀ ਬਾਰੇ ਸੋਚਦੇ ਹਾਂ, ਪਰ ਜਿਹੜੇ ਉੱਥੋਂ ਦੇ ਲੀਡਰ ਨੇ ਜਿਸ ਟਾਈਮ ਉਹ ਇੱਥੇ ਫਰੈਜ਼ਨੋ ਜਾਂ ਕੈਲੀਫੋਰਨੀਆ ਜਾਂ ਯੂਨਾਈਟਿਡ ਸਟੇਟਸ 'ਚ ਆਉਂਦੇ ਨੇ, ਅਸੀਂ ਉਹਨਾਂ ਨੂੰ ਤੋਹਫੇ ਵੀ ਦਿੰਦੇ ਹਾਂ, ਉਹਨਾਂ ਨੂੰ ਫੰਡਸ ਵੀ ਦਿੰਦੇ ਹਾਂ, ਅਤੇ ਉਹ ਉੱਥੇ ਜਾ ਕੇ ਬਜਾਏ ਚੰਗੇ ਕੰਮ ਕਰਨ ਦੇ ਆਪਣੀਆਂ ਸਿਰਫ ਜੇਬਾਂ ਭਰਨ 'ਤੇ ਰਹਿ ਜਾਂਦੇ ਆ, ਅਤੇ ਜਿਹੜੇ ਤੁਹਾਡੇ ਵਰਗੇ ਸੱਜਣ ਨੇ ਜਿਹੜੇ ਵੈਲ ਸੈਟਲਡ ਨੇ ਆਪਣੇ ਮੁਲਕ ਜਿੱਥੋਂ ਉਹ ਆਏ ਨੇ ਉੱਥੇ ਦੀ ਅਤੇ ਆਪਣੇ ਇਸ ਮੁਲਕ ਦੀ, ਮੈਂ ਆਪਣਾ ਮੁਲਕ ਇਸ ਨੂੰ ਗਿਣਨਾ ਜਿਹੜੇ ਅਸੀਂ ਇੱਥੋਂ ਦੇ ਸਿਟੀਜ਼ਨਸ ਹੈਗੇ ਹਾਂ, ਅਤੇ ਅਸੀਂ ਉੱਥੋਂ ਦੀ ਵੀ ਸੋਚਦੇ ਹਾਂ ਅਤੇ ਇੱਥੋਂ ਦੀ ਵੀ ਸੋਚਦੇ ਹਾਂ, ਉੱਥੇ ਪਿੰਡਾਂ ਨੂੰ ਅਡੋਪਟ ਵੀ ਕਰਦੇ ਹਾਂ। ਜਿਹੜੇ ਲੀਡਰਸ ਇੰਡੀਆ ਤੋਂ ਆਉਂਦੇ ਨੇ ਉਹ ਜੇਬਾਂ 'ਚ ਪੈਸੇ ਵੀ ਪਾ ਕੇ ਲੈ ਜਾਂਦੇ ਨੇ, ਉਹ ਜਿਹੜੇ ਉੱਥੋਂ ਗ੍ਰਾਂਟ ਦਿੰਦੇ ਨੇ ਪਿੰਡਾਂ ਨੂੰ ਜਾਂ ਸ਼ਹਿਰਾਂ ਨੂੰ ਉਹ ਵੀ ਖਾ ਜਾਂਦੇ ਨੇ, ਅਤੇ ਜਿਹੜਾ ਅਸੀਂ ਫਿਰ ਲੋਕ ਇੱਥੇ ਦੇ ਸਿਟੀਜ਼ਨਸ ਜਾਂ ਇੱਥੋਂ ਦੇ ਜਿਹੜੇ ਗ੍ਰੀਨ ਕਾਰਡ ਹੋਲਡਰ ਨੇ ਆਪਣੇ ਜਿਹੜੇ ਪਿੰਡਾਂ ਤੋਂ ਆਏ ਨੇ ਉੱਥੇ ਉਹ ਜਾ ਕੇ ਸੁਧਾਰ ਕਰਦੇ ਨੇ, ਉਹਨਾਂ 'ਤੇ ਡਬਲ ਟ੍ਰਿਪਲ ਫਾਇਦਾ ਹੋ ਗਿਆ, ਨਾਲੇ ਉਹ ਸਾਡੇ ਕੋਲੋਂ ਪੈਸੇ ਲੈ ਗਏ, ਨਾਲੇ ਉਹ ਸਾਡੇ ਕੋਲੋਂ ਸੁਧਾਰ ਕਰਾ ਗਏ ਸਾਡੇ ਹੀ ਪਿੰਡਾਂ ਦਾ, ਨਾਲੇ ਉਹ ਸਾਡੇ ਤੋਂ ਸੁੱਕੀਆਂ ਚੋਦਰਾਂ ਲੈ ਗਏ, ਅਤੇ ਅਸੀਂ ਕਿਉਂ ਨਹੀਂ ਆਪਣੇ ਆਪ ਨੂੰ ਵੀ ਥੋੜ੍ਹਾ ਜਿਹਾ ਬਦਲਦੇ? ਜਿਹੜੇ ਲੀਡਰ ਉੱਥੋਂ ਆਉਂਦੇ ਨੇ ਉਹਨਾਂ ਨੂੰ ਕਿਉਂ ਨਹੀਂ ਅਸੀਂ ਹੱਥ ਖੜਾ ਕਰਕੇ ਕਹਿ ਦਈਏ ਸਟੋਪ? ਵੇਖੋ ਜੀ ਹੁਣ ਲੇਟਲੀ ਇਹ ਗੱਲ ਹੋ ਰਹੀ ਆ। ਹਾਂਜੀ ਅਸੀਂ ਵੀ ਜਦੋਂ ਇੱਥੇ ਤਿੰਨ ਚਾਰ ਲੀਡਰ ਆਏ ਸੀ, ਮੈਂ ਤਾਂ ਬੜੇ ਸਾਫ਼ ਟੋਨ ਦੇ ਵਿੱਚ ਉਹਨਾਂ ਨੂੰ ਜਿਹੜੇ ਮੁੱਦੇ ਸੀ ਉਹ ਦੱਸੇ ਸੀ। ਉਹਨਾਂ ਨੂੰ ਬਾਹਰਲੇ ਲੋਕ ਮੀਡੀਆ ਤੇ ਆ ਕੇ ਜਦੋਂ ਗੱਲਾਂ ਕਰਦੇ ਆ ਉਹਨਾਂ ਨੂੰ ਉਹ ਵੀ ਸੁਣਦੀਆਂ, ਕੈਨੇਡਾ ਦੇ ਵਿੱਚ ਬੜਾ ਕੁਛ ਹੋਇਆ, ਪਰ ਉਹ ਬੇਸ਼ਰਮੀ ਇੰਨੇ ਆ, ਉਹਨਾਂ ਦੀ ਲਾ ਕੇ ਇੰਨੀ ਰੱਖੀ ਆ ਕਿ ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਵਾਸਤਾ ਨਹੀਂ ਗਾ ਕਿ ਇਹ ਇਹ ਤਾਂ ਉਹਨਾਂ ਦੀ ਰੋਜ਼ਾਨਾ ਜ਼ਿੰਦਗੀ ਦਾ ਇੱਕ ਹਿੱਸਾ ਬਣ ਚੁੱਕਿਆ ਵੀ ਇਹ ਤਾਂ ਸਾਡੇ ਨਾਲ ਹੋਣੀ ਹੋਣੀ ਆ ਅਤੇ ਆਪਣੀਆਂ ਜੇਬਾਂ ਭਰੀ ਚੱਲੋ। ਹੁਣ ਦੇਖੋ ਉੱਥੇ ਪੰਜਾਬ ਦੇ ਵਿੱਚ ਕਿਤਨੇ ਕਿਸਾਨ ਆ ਜਿਹੜੇ ਆਤਮ ਹੱਤਿਆ ਕਰਦੇ ਨੇ। ਇੱਕ ਮੰਗਲ ਸਿੰਘ ਸੰਧੂ ਨੂੰ ਗ੍ਰਿਫਤਾਰ ਕਰ ਲਿਆ, ਪਰ ਇਕੱਲੇ ਮੰਗਲ ਸਿੰਘ ਸੰਧੂ ਨੇ ਤਾਂ 30 ਕਰੋੜ ਰੁਪਇਆ ਇਕੱਲੇ ਤਾਂ ਨਹੀਂ ਖਾਧਾ ਹੋਣਾ, ਬਾਕੀ ਅਫਸਰ, ਬਾਕੀ ਲੀਡਰ, ਬਾਕੀ ਇਲੈਕਟਿਡ ਆਫੀਸ਼ੀਅਲਸ ਉਹ ਕਿਉਂ ਨਹੀਂ ਲਪੇਟੇ 'ਚ ਲੈ ਗਏ? ਇੱਕ ਬੰਦੇ ਨੂੰ ਸਿਰਫ ਅਰੈਸਟ ਕਰਕੇ ਖਾਨਾ ਪੂਰਤੀ ਕਰ ਦਿੱਤੀ ਗਈ, ਅਤੇ ਜਿਸ ਟਾਈਮ ਵੋਟ ਆਉਂਦੇ ਨੇ ਉੱਥੋਂ ਜਿਹੜੇ ਬਾਸ਼ਿੰਦੇ ਨੇ ਉਹ ਪੈਸੇ ਲੈ ਕੇ ਜਾਂ ਸ਼ਰਾਬ ਦੀਆਂ ਬੋਤਲਾਂ ਲੈ ਕੇ ਵੋਟ ਪਾਉਂਦੇ ਨੇ, ਉਹਨਾਂ ਨੂੰ ਵੀ ਚਾਹੀਦਾ ਹੈਗਾ ਕਿ ਉਹ ਵੀ ਆਪਣੇ ਆਪ ਨੂੰ ਐਜੂਕੇਟ ਕਰਨ, ਅਤੇ ਇਹਨਾਂ ਦੇ ਇਹਨਾਂ ਲੀਡਰਾਂ ਨੂੰ ਜਿਸ ਟਾਈਮ ਇਹ ਆਉਣ ਇਹਨਾਂ ਨੂੰ ਦਿਖਾ ਦੇਣ ਬਈ ਅਸੀਂ ਤੁਹਾਡੇ ਸ਼ਰਾਬ ਦੀਆਂ ਬੋਤਲਾਂ 'ਤੇ ਜਾਂ ਤੁਹਾਡੇ ਪੈਸਿਆਂ ਦੇ ਉੱਤੇ ਵੋਟ ਨਹੀਂ ਪਾਉਣੇ, ਅਸੀਂ ਉਸ ਬੰਦੇ ਨੂੰ ਪਾਉਣੇ ਜਿਹੜੇ ਸਹੀ ਨੇ। ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਆਮ ਆਦਮੀ ਪਾਰਟੀ ਦੇ ਲੀਡਰਸ ਹੈਗੇ ਨੇ, ਅਤੇ ਸਹੀ ਬੰਦੇ ਨੂੰ ਅਗਰ ਚੁਣਿਆ ਜਾਏ ਵਕਤ 'ਤੇ ਤਾਂ ਉਹ ਕਾਫੀ ਹਿੰਦੁਸਤਾਨ ਵੀ ਤਰੱਕੀ ਕਰ ਸਕਦਾ। ਸਾਡੇ ਜਿਹੜੇ ਜਿਹੜੇ ਪਿੰਡਾਂ ਤੋਂ, ਜਿਹੜੇ ਸ਼ਹਿਰਾਂ ਤੋਂ, ਜਿਹੜੇ ਕਸਬਿਆਂ ਤੋਂ ਅਸੀਂ ਆਏ ਹਾਂ, ਸੂਬਿਆਂ ਤੋਂ ਆਏ ਹਾਂ, ਉਹਨਾਂ ਦੇ ਵਿੱਚ ਵੀ ਕਾਫੀ ਸੁਧਾਰ ਹੋ ਸਕਦੇ ਨੇ। ਬਿਲਕੁਲ ਸਹੀ ਗੱਲ ਕਹੀ ਆ ਜੀ, ਇਹਦੇ ਵਿੱਚ ਨਾ ਆਪਾਂ ਨੂੰ ਬਹੁਤ ਹੀ ਮਿਹਨਤ ਕਰਨ ਦੀ ਲੋੜ ਆ। ਜਦੋਂ ਆਪਾਂ ਆਜ਼ਾਦੀ ਲਈ ਸੀ ਭਗਤ ਸਿੰਘ ਹੋਰਾਂ ਨੇ, ਉਹ ਕਿੰਨਾ ਚਿਰ ਲੱਗ ਗਿਆ ਸੀ, ਕਿੰਨੀਆਂ ਦੀਆਂ ਜਾਨਾਂ ਗਈਆਂ ਸੀ, ਇਹ ਉਦੋਂ ਵੀ ਮਾੜਾ ਹਾਲ ਹੋ ਗਿਆ।
ਉਹ ਗੋਰੇ ਤਾਂ ਦੂਜੇ ਮੁਲਕ ਦੇ ਵਿੱਚ ਸੀਗੇ ਤੇ ਉੱਥੋਂ ਉਹਨਾਂ ਨੂੰ ਛੱਡ ਕੇ ਜਾਣਾ ਪਿਆ। ਇਸ ਮੁਲਕ ਦੇ ਵਿੱਚ ਬਹਿ ਕੇ ਹੀ ਸਾਨੂੰ ਕਤਲ ਕਰ ਰਹੇ ਆ ਤੇ ਲੁੱਟ ਰਹੇ ਆ। ਇਹਦਾ ਇਹਨਾਂ ਦਾ ਇਲਾਜ ਤਾਂ ਕਿਸੇ ਹੋਰ ਤਰੀਕੇ ਨਾਲ ਹੀ ਕਰਨਾ ਪੈਣਾ। ਤੇ ਪਰ ਜਿਹੜਾ ਮੀਡੀਆ ਜਾਂ ਸੋਸ਼ਲ ਮੀਡੀਆ ਇਹਨਾਂ ਤੇ ਆਪਾਂ ਨੂੰ ਬਹੁਤ ਬਹੁਤ ਇਹਨਾਂ ਨੂੰ ਐਜੂਕੇਟ ਕਰਨਾ ਚਾਹੀਦਾ ਤੇ ਦੂਜੇ ਦੇ ਨਾਲ ਆਪਾਂ ਨੂੰ ਕੁਛ ਕਰਨਾ ਵੀ ਚਾਹੀਦਾ। ਇੱਥੇ ਜਿਹੜੇ ਆਉਂਦੇ ਆ ਜਾਂ ਮਤੇ ਪਾਸ ਕਰਨੇ ਪੈਂਦੇ ਆ ਜਾਂ ਕੁਛ ਕਰੀਏ ਜਾਂ ਨਾ ਮੂੰਹ ਨਾ ਲਾਈਏ, ਉਮੀਦ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਐਕਟਿਵ ਰਹੋਗੇ ਤੇ ਆਪਣਾ ਯੋਗਦਾਨ ਪਾਉਂਦੇ ਰਹੋਗੇ, ਸਮਾਜ ਨੂੰ ਜਿਹੜਾ ਸ਼ਿਕਸ਼ਿਤ ਕਰਦੇ ਰਹੋਗੇ, ਉਹਨਾਂ ਨੂੰ ਚੰਗੇ ਪਾਸੇ ਤੁਰਨ ਦੇ ਹੱਲਾਸ਼ੇਰੀ ਦਿੰਦੇ ਰਹੋਗੇ। ਧੰਨਵਾਦ ਗਿੱਲ ਸਾਹਿਬ ਕਾਲ ਕਰਨ ਵਾਸਤੇ। ਹਾਂਜੀ, ਤੁਸੀਂ ਏਅਰ ਤੇ ਜੀ, ਕੌਣ ਬੋਲਦੇ ਹੋ? ਸਤਿ ਸ੍ਰੀ ਅਕਾਲ ਜੀ, ਰਾਮਕਾਂਤ ਜੀ, ਸਰਜੀਤ ਸਿੰਘ ਪੰਨੂ ਜੀ, ਸਤਿ ਸ੍ਰੀ ਅਕਾਲ, ਮੈਂ ਰਾਜਵਿੰਦਰ ਧਾਲੀਵਾਲ ਬੋਲਦਾ। ਹਾਂਜੀ ਧਾਲੀਵਾਲ ਸਾਹਿਬ, ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ ਤੁਹਾਡਾ ਸਵਾਗਤ ਹੈ ਜੀ ਏਅਰ ਤੇ ਜੀ। ਬਹੁਤ ਵਧੀਆ ਪ੍ਰੋਗਰਾਮ ਕਰਦੇ ਹੋ, ਬਹੁਤ ਧੰਨਵਾਦ ਤੁਹਾਡਾ ਜੀ। ਆਇਆਂ ਜੀ, ਜ਼ਿਆਦਾ ਧੰਨਵਾਦ ਭਾਜੀ ਗਿੱਲ ਹੋਰਾਂ ਦਾ ਕਰਨਾ ਚਾਹੁੰਦੇ। ਹਾਂਜੀ, ਉਹਨਾਂ ਨੇ ਵਧੀਆ ਮੁੱਦਾ ਉਠਾਇਆ ਵੀ ਸਾਨੂੰ ਕੁਛ ਕਰਨਾ ਚਾਹੀਦਾ, ਗੱਲਾਂ ਨੀ। ਜੀ ਜੀ, ਇੰਗਲੈਂਡ ਦੇ ਵਿੱਚ ਕੱਲ ਜੀ ਉੱਥੇ ਯੂਰਪ ਦੇ ਲੋਕਾਂ ਦੀ ਮੀਟਿੰਗ ਸੀ। ਹਾਂਜੀ, ਦੁਬਾਰਾ ਕਰਿਓ ਧਾਲੀਵਾਲ ਸਾਹਿਬ, ਕਿਸੇ ਵਜ੍ਹਾ ਤੋਂ ਤੁਹਾਡੇ ਫੋਨ ਲਾਈਨ ਟੈਕਨੀਕਲ ਪ੍ਰੋਬਲਮ ਦੀ ਵਜ੍ਹਾ ਤੋਂ ਕੱਟੀ ਗਈ ਹੈ, ਦੁਬਾਰਾ ਕਾਲ ਕਰੋ ਜੀ। ਹਾਂਜੀ ਧਾਲੀਵਾਲ ਸਾਹਿਬ, ਤੁਸੀਂ ਏਅਰ ਤੇ ਹੋ ਜੀ। ਹੈਲੋ, ਹਾਂਜੀ ਧਾਲੀਵਾਲ ਸਾਹਿਬ, ਤੁਸੀਂ ਏਅਰ ਤੇ ਹੋ ਜੀ। ਹਾਂਜੀ, ਮਿਹਰਬਾਨੀ, ਸ਼ੁਕਰੀਆ, ਮੇਰੀ ਕਾਲ ਕੱਟੀ ਗਈ ਸੀ, ਮੈਂ ਡਰਾਈਵ ਕਰਦਾ ਸੀ। ਮਾਫੀ ਚਾਹੁੰਦਾ, ਕੱਲ ਇੰਗਲੈਂਡ ਦੀ ਖਬਰ ਸੀਗੀ ਫੇਸਬੁੱਕ ਤੇ ਵੀ ਮੈਂ ਪਾਈ ਆ ਜੀ, ਉੱਥੇ ਸਾਰੇ ਯੂਰਪ ਦੇ ਲੋਕਾਂ ਦੀ ਮੀਟਿੰਗ ਸੀ ਹਿਊਮਨ ਰਾਈਟਸ ਬਾਰੇ। ਹਾਂਜੀ, ਇਹ ਮਸਲਾ ਮੇਨਲੀ ਚੁੱਕਿਆ ਗਿਆ ਜੀ ਬਾਪੂ ਸੂਰਤ ਸਿੰਘ ਦਾ, ਤੇ ਉਹਨਾਂ ਨੇ ਕਿਹਾ ਵੀ ਅਭੀ ਜਿਹੜੀ ਸਾਡੇ ਹੱਥ ਤਾਕਤ ਸੀ ਇਹਦਾ ਪੂਰਾ ਜ਼ੋਰ ਦੇਵਾਂਗੇ, ਪੂਰੀ ਸਪੋਰਟ ਬਾਪੂ ਸੂਰਤ ਸਿੰਘ ਦੀ ਕਰਾਂਗੇ। ਦੇਖੋ ਜੀ, ਇੰਟਰਨੈਸ਼ਨਲ ਕਮਿਊਨਿਟੀ ਨੂੰ ਬਾਪੂ ਸੂਰਤ ਸਿੰਘ ਦੇ ਬਾਰੇ ਜਿਹੜਾ ਕਦਮ ਚੱਕਣੇ ਚਾਹੀਦੇ ਆ, ਕਿਉਂਕਿ ਇੰਨਾ ਲੰਬਾ ਸਮਾਂ ਉਹ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਇਹਨੂੰ ਅਸੀਂ ਕਹਿੰਦੇ ਹਾਂ ਕਿ ਸ਼ਾਂਤੀ ਪ੍ਰੇ ਐਕਸ਼ਨ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਬਹੁਤ ਹੀ ਪੀਸ ਦੇ ਨਾਲ, ਸ਼ਾਂਤੀ ਦੇ ਨਾਲ ਇੱਕ ਕਦਮ ਚੱਕਣਾ ਸੁਧਾਰ ਦੇ ਵਾਸਤੇ। ਪਰ ਜਿਵੇਂ ਭਾਜੀ ਗਿੱਲ ਸਾਹਿਬ ਕਹਿ ਕੇ ਕਹਿੰਦੇ, ਮੈਂ ਇਹਨਾਂ ਨੂੰ ਬੇਨਤੀ ਕਰ ਰਿਹਾ ਵੀ ਆਪਾਂ ਇਹ ਹੁਣ ਬਹੁਤ ਮੋਢੀ ਨੇ ਆਮ ਇੱਥੇ ਕਮਿਊਨਿਟੀ ਦੇ, ਸਾਰੇ ਗੁਰੂ ਘਰਾਂ 'ਚ ਇਹਨਾਂ ਦਾ ਲੈਣ ਦੇਣ ਹੈ। ਗੁਰੂ ਘਰ ਇਕੱਠੇ ਹੋ ਕੇ ਸਾਰੇ ਮੰਦਰ ਵਗੈਰਾ ਮਸਜਿਦ ਵਗੈਰਾ ਰਲ ਕੇ ਇਹ ਮਤਾ ਪਾਸ ਕਰਨ, ਇੱਥੋਂ ਚਿੱਠੀਆਂ ਲਿਖਣ, ਫਿਰ ਤਾਂ ਕੁਛ ਹੋ ਸਕਦਾ। ਬਾਕੀ ਸ਼ਹਿਰਾਂ ਨੇ ਲਿਖੀਆਂ, ਇਸ ਤਰ੍ਹਾਂ ਭਾਜੀ ਸਿਰਫ ਚਿੱਠੀਆਂ ਦੇ ਨਾਲ ਹੀ ਜਿਸ ਟਾਈਮ ਇੰਡੀਆ ਤੋਂ ਲੀਡਰ ਆਉਂਦੇ ਨੇ, ਜਿਹੜੀ ਅਸੀਂ ਗੱਲਬਾਤ ਕੀਤੀ ਹੈ ਗਿੱਲ ਸਾਹਿਬ ਦੇ ਨਾਲ, ਜਿਸ ਟਾਈਮ ਇੰਡੀਆ ਤੋਂ ਲੀਡਰ ਆਉਂਦੇ ਨੇ ਉਹਨਾਂ ਨੂੰ ਇੱਥੇ ਸ਼ੀਸ਼ਾ ਦਿਖਾਇਆ ਜਾਏ ਤੇ ਸ਼ਾਇਦ ਉੱਥੇ ਕੁਛ ਸੁਧਾਰ ਹੋ ਜਾਏ। 100% ਮੈਂ ਤੁਹਾਡੇ ਨਾਲ ਸਹਿਮਤ ਹਾਂ, ਅਸੀਂ ਬਹੁਤ ਪਿੱਛੇ ਉਹਨਾਂ ਨੂੰ ਚੜਾਉਂਦੇ ਰਹੇ, ਚਮਲਾਉਂਦੇ ਰਹੇ, ਬੜੀਆਂ ਪਾਰਟੀਆਂ ਕਰ ਕਰਕੇ ਉਹਨਾਂ ਨੂੰ ਖਵਾਉਂਦੇ ਰਹੇ, ਪਰ ਹੁਣ ਅੱਗੇ ਨਾ ਬਹੁਤ ਜਾਗਰਤੀ ਆ ਗਈ ਹੈ। ਕੱਲ ਐਟਲਾਂਟਾ ਦੇ ਵਿੱਚ, ਮੈਂ ਗਲਤ ਨਾ ਹੋਵਾਂ, ਇਹਨਾਂ ਦਾ ਲੀਡਰ ਬਲਦੇਵ ਕੋਈ ਆਇਆ ਸੀ, ਉਹਨੂੰ ਸਟੇਜ ਤੋਂ ਸਿੱਕਿਆ ਗਿਆ। ਮੈਂ ਦੇਖੀ ਉਹ ਵੀ ਵੀਡੀਓ, ਖਾਲਸਾ ਨੇ ਪਾਈ ਹੋਈ ਹੈ। ਪਰ ਪੰਜਾਬ ਦੇ ਵਿੱਚ ਵੀ ਇਹਨਾਂ ਦਾ ਕੋਈ ਵੀ ਲੀਡਰ ਇਸ ਵੇਲੇ ਤੁਰਨ ਨਹੀਂ ਦਿੰਦੇ। ਈਵਨ ਕਿ ਸਿਮਰਤ ਕੌਰ ਬਾਦਲ ਸਾਡੇ ਜਿਹੜੇ ਬਠਿੰਡੇ ਚ ਮਾਨਸਾ ਜਾਣ ਲੱਗ ਗਈ ਸੀ, ਉਹਨੂੰ ਸ਼ਸਤਰਾਂ ਦਾ ਹਾਰ ਪਾਉਣ ਵਾਲੀ ਗੱਲ ਕੀਤੀ ਹੈ, ਉਹਨੂੰ ਕੈਂਸਲ ਕਰਨੇ ਪਏ ਆ ਪ੍ਰੋਗਰਾਮ। ਤੇ ਜਿਵੇਂ ਆਪਾਂ ਭਾਜੀ ਗਿੱਲ ਕਹਿ ਕੇ ਇਹ ਸ਼ਰਮੀ ਇੰਨੇ ਆ ਵੀ ਕਹਿੰਦੇ ਉਹ ਕਹਿੰਦੇ ਕਿਸੇ ਦੀ ਦਲਗੀ ਦਾਲ ਕਹਿੰਦੇ ਥੱਲੇ ਕਰਨ ਉਹਨੇ ਬੜਾ ਸਵਾਦ ਆਉਂਦਾ, ਉਹ ਗੱਲ ਇਹਨਾਂ ਦੀ ਹੋ ਗਈ ਆ ਭਾਜੀ। ਇਹਨਾਂ ਨੂੰ ਟ੍ਰੇਨਾਂ ਪਈਆਂ ਜੀ ਜੀ। ਥੈਂਕ ਯੂ ਰਾਜਵਿੰਦਰ ਧਾਲੀਵਾਲ ਜੀ, ਦੁਖੀ ਕਰ ਰਹੇ ਹਨ। ਥੈਂਕ ਯੂ ਵੱਡੇ ਵੀਰ, ਥੈਂਕ ਯੂ ਸੋ ਮਚ ਫੋਰ ਦਾ ਕਾਲ, ਥੈਂਕ ਯੂ ਜੀ। ਇਹ ਸੀਗੇ ਜੀ ਰਾਜਵਿੰਦਰ ਧਾਲੀਵਾਲ ਜਿਨ੍ਹਾਂ ਨੇ ਕਾਲ ਕੀਤੀ, ਰਾਜਵਿੰਦਰ ਧਾਲੀਵਾਲ ਜੀ ਦਾ ਅਤੇ ਅਜੀਤ ਸਿੰਘ ਗਿੱਲ ਉਹਨਾਂ ਦਾ, ਦੋਨੋਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਦੋਨੋਂ ਹੀ ਬਹੁਤ ਹੀ ਸਮਾਜ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਸਮਾਜਿਕ ਕੰਮਾਂ ਦੇ ਵਿੱਚ। ਔਰ ਹੁਣ ਅਸੀਂ ਟੈਲੀਫੋਨ ਲਾਉਣ ਲੱਗੇ ਹਾਂ ਇੰਡੀਆ ਨੂੰ, ਐਕਚੁਅਲੀ ਮਿਲਾਉਣ ਲੱਗੇ ਹਾਂ ਇੰਡੀਆ ਨੂੰ। ਸੋਰੀ, ਕਈ ਵਾਰੀ ਮੈਂ ਏਅਰ 'ਤੇ ਗੱਲਬਾਤ ਕਰ ਜਾਂ ਜਿਵੇਂ ਅਸੀਂ ਇਨਫੋਰਮਲ ਗੱਲਬਾਤ ਕਰਦੇ ਹਾਂ। ਹਾਂਜੀ ਗੋਗੀ ਜੀ, ਹਾਂਜੀ ਵੀਰ ਜੀ, ਤੁਸੀਂ ਏਅਰ 'ਤੇ ਹੋ ਜੀ। ਹਾਂਜੀ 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 ਗੋਗੀ ਜੀ, ਤੁਹਾਡਾ ਸਵਾਗਤ ਹੈ ਜੀ ਏਅਰ 'ਤੇ।
KBIF 900 AM ते। प्यारे स्रोतियो दोस्तों मातो भैनों बुजुर्गों साढ़े नाल बापू सूरत सिंह उन्हां दे बेटे गोगी जी लाइन ते ने ते असीं उन्हां तों कुछ सवाल पूछण लगे हाँ। हाँ जी किन्ने दिन हो गए ने भुख हड़ताल चलदे हुए बापू सूरत सिंह उन्हां दी? जी सब तो पहला तो मैं 900 दे स्रोतियों नूं सत श्री अकाल बुलाना चाहना। वाहिगुरु जी का खालसा वाहिगुरु जी की फतेह। फतेह जी फतेह। वाहिगुरु जी का खालसा वाहिगुरु जी की फतेह जी। 268 दिन हो गए जी अज। लो जी प्यारे स्रोतियो 268 दिन हो गए ने मिस्टर सूरत सिंह बापू सूरत सिंह या श्री सूरत सिंह या सरदार सूरत सिंह या जत्थेदार सूरत सिंह उन्होंने जिस भी नाम के नाल पुकारना चाहते हो बुलाना चाहते हो 268 दिन हो गए ने उन्होंने भुख हड़ताल से बैठे हुए। हाँ जी तुहानू किसी जत्थेबंदी ने किसी सरकारी अदारे ने कोई संपर्क किया इस भुख हड़ताल नूं तोड़न दे वास्ते? भुख हड़ताल नूं तोड़न दे वास्ते सरकार नाल गल्लां हुंदियां रहियां ने जी, कई मीटिंगां होईयां, 8-9 मीटिंगां होईयां। ओह पुरानियां गल्लां हो गईयां जी, हुण करंट दी गल करदा जी मैं। पिछले 8-10-15 दिन दे विच पिछले 15 दिन दे विच हाँ जी DGP सैणी हस्पताल दे विच बापू नूं मिलन गए सीगे ते ओह चाहुंदे सी उसे दिन ही वी कोई फैसला हो सके, पर बापू जी ने वो सारे फैसले जेड़े है जे वह कमेटी ते संगत ते छड़ते ते हुण उहदे बारे पंजाब सुमेर सिंह सैनी दी गल कर रहे हो मैं दसूं बिलकुल शुरू होई आ। हाँ जी अच्छा जी ते जिहड़ी DGP सैनी पुलिस महकमे तरफों पेश होया सी या पंजाब गौरमेंट की तरफों पेश होया सी, क्योंकि वह दोनों तरफों पेश हो सकता? इहदे बारे कोई मैनूं बाहली जानकारी नहीं, पर वह जरूर अपने तौर पर आके इतने मिल के गए ने ते वो लिखती रूप दे विच कोई फैसला करना चाहते सीगे जेड़ा काइंड ऑफ एक्सैप्टेबल सीगा, पर बापू जी ने एक्सैप्ट नहीं किया। वो कहिंदे भी मैं नहीं यह कर सकता, जां कौम करूगी जां कमेटी करूगी, पर उदू बाद किसी की कोई मीटिंग नहीं हुई ते पर यह थोड़े दिनों च होनी चाहिए सी पर हुई नहीं, वो गल फिर डिले हो गई। मैनूं लगता भी सरकार ने मुड़ के गल कर ली पर ओहदे ते अमल नहीं कीता। तुसीं सानूं इह दसोगे प्यारे साडे प्यारे स्रोतियां नूं जिहड़े कि पंजाब दे नाल अपने दिलों जान दे नाल जुड़े हुए ने, क्योंकि फ्रेजनो कैलीफोर्निया दे विच सेंट्रल वैली दे विच बहुत सारे जिहड़े सज्जन ने निवासी ने फ्रेजनो दे वो पंजाब तो बिलोंग करदे ने, कि जिहड़ी शर्तां की सीगियां जिहड़े लिखित राजीनामा करन दे वास्ते सुमेध सिंह सैनी डायरैक्टर जनरल ऑफ पुलिस पंजाब मिलन आए सीगे सूरत सिंह जी नूं? ਉਹ ਜਿਹੜੀਆਂ ਸ਼ਰਤਾਂ ਸੀਗੀਆਂ ਜੀ ਉਹ ਜਿਹੜੀ ਆਪਣੀ ਗੱਲ ਹੈਗੀ ਬਈ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਆ ਉਹਦੇ ਲਈ ਜਿਹੜੀ ਅਰਦਾਸ ਦੀ ਮਹੱਤਤਾ ਨੂੰ ਮੁੱਖ ਰੱਖ ਕੇ ਬਾਪੂ ਜੀ ਨੇ ਇਹ ਗੱਲ ਸ਼ੁਰੂ ਕੀਤੀ ਸੀਗੀ ਤੇ ਕਿਉਂਕਿ ਉਹਨਾਂ ਨੇ ਹਲੇ ਮੇਰੇ ਨਾਲ ਇਹ ਜੀ ਗੱਲ ਬਹੁਤ ਘੱਟ ਕਰਦੇ ਨੇ ਵੀ ਉਹ ਗੱਲ ਕੀ ਸੀਗੀ, ਕਿਉਂਕਿ ਮੇਰੇ ਕੋਲ ਕੋਈ ਅਥਾਰਟੀ ਨਹੀਂ ਹੈ ਵੀ ਮੈਂ ਉਸ ਗੱਲ ਨੂੰ ਪ੍ਰਵਾਨ ਕਰਾਂ ਜਾਂ ਮੈਂ ਉਸ ਗੱਲ ਨੂੰ ਨਕਾਰਾਂ। ਉਹਨਾਂ ਨੇ ਜਿੰਨੀ ਗੱਲ ਹੋਈ ਆ ਕਮੇਟੀ ਨਾਲ, ਅੱਜ ਹੁਣੇ ਕਮੇਟੀ ਆਈ ਸੀ ਇੱਥੇ ਬਾਪੂ ਜੀ ਕੋਲੇ ਤੇ ਉਹਨਾਂ ਨੇ ਕਮੇਟੀ ਨਾਲ ਆਪਦੀ ਮੀਟਿੰਗ ਕਰਕੇ ਕਮੇਟੀ ਨਾਲ ਆਪਦੇ ਵਿਚਾਰ ਦੱਸਤੇ ਜਿਹੜੇ ਹੈਗੇ ਤੇ ਇਦੋਂ ਅੱਗੇ ਹੁਣ ਕਮੇਟੀ ਦੇ ਸੰਗਤ ਨਾਲ ਰਲ ਕੇ ਜੋ ਫੈਸਲੇ ਹੋਣਗੇ ਉਹ ਗੱਲ ਹੋਊਗੀ, ਪਰ ਮੈਨੂੰ ਇਹਦੇ ਬਾਰੇ ਬਿਲਕੁਲ ਕੋਈ ਗਿਆਨ ਨਹੀਂ ਗੀ ਉਹਨਾਂ ਨੇ ਕੀ ਕਿਹਾ ਹੈਗਾ। ਪਰ ਜਿਸ ਟਾਈਮ ਕਮੇਟੀ ਦੇ ਨਾਲ ਗੱਲਬਾਤ ਹੋਈ ਤੁਹਾਨੂੰ ਕੁਛ ਪਤਾ ਕਿ ਕਮੇਟੀ ਨੂੰ ਬਾਪੂ ਸੂਰਤ ਸਿੰਘ ਉਹਨਾਂ ਨੇ ਕੀ ਦੱਸਿਆ ਵੀ ਕਿਹੜੀ ਸ਼ਰਤਾਂ ਲੈ ਕੇ ਸੁਮੇਧ ਸਿੰਘ ਸੈਣੀ ਪੇਸ਼ ਹੋਇਆ ਸੀ ਉਹਨਾਂ ਦੇ ਕੋਲ? ਨਹੀਂ ਜੀ ਮੈਨੂੰ ਬਿਲਕੁਲ ਨਹੀਂ ਦੱਸਿਆ, ਕਿਉਂਕਿ ਮੇਰਾ ਕੰਮ ਫੈਸਲੇ ਕਰਨਾ ਨਹੀਂ, ਮੇਰਾ ਕੰਮ ਤਾਂ ਸਿਰਫ ਬਾਪੂ ਦੀ ਸੇਵਾ ਕਰਨਾ। ਮੇਰਾ ਅਗਲਾ ਸਵਾਲ ਇਹ ਹੈ ਕਿ ਕਿਆ ਪ੍ਰਕਾਸ਼ ਸਿੰਘ ਬਾਦਲ, ਸੁਖਵੀਰ ਸਿੰਘ ਬਾਦਲ ਜਾਂ ਹੋਮ ਸੈਕਟਰੀ ਆਫ ਪੰਜਾਬ ਇਹਨਾਂ ਦੇ ਵਿੱਚੋਂ ਕਿਸੇ ਨੇ ਆ ਕੇ ਐਕਟੀਵਿਸਟ ਸੂਰਤ ਸਿੰਘ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ? ਨਹੀਂ ਜੀ। ਪਿਛਲੇ 268 ਦਿਨ ਦੇ ਵਿੱਚ ਪੰਜਾਬ ਦੇ ਚੀਫ ਮਿਨਿਸਟਰ, ਪੰਜਾਬ ਦੇ ਡਿਪਟੀ ਚੀਫ ਮਿਨਿਸਟਰ, ਪੰਜਾਬ ਦੇ ਚੀਫ ਸੈਕਟਰੀ ਜਾਂ ਹੋਮ ਸੈਕਟਰੀ ਇਹਨਾਂ ਚਾਰੋਂ ਦੇ ਵਿੱਚੋਂ ਕਿਸੇ ਨੇ ਕੋਈ ਕੋਸ਼ਿਸ਼ ਨਹੀਂ ਕੀਤੀ, ਇਨਕਲੂਡਿੰਗ ਹੋਮ ਮਿਨਿਸਟਰ ਆਫ ਪੰਜਾਬ ਨੇ, ਪੰਜ ਬੰਦਿਆਂ ਨੇ? ਮੀਟਿੰਗ ਜ਼ਰੂਰ ਹੋਈਆਂ ਸੀਗੀਆਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ 2 ਮੀਟਿੰਗਾਂ ਹੋਈਆਂ, ਉਹਦੇ ਵਿੱਚ ਉਹ ਮੰਨ ਵੀ ਗਏ ਸੀ ਸਾਰਾ ਕੁਛ ਕਰਨ ਨੂੰ, ਪਰ ਉਦੋਂ ਬਾਅਦ ਉਹਨਾਂ ਦੀ ਕੀ ਮਜਬੂਰੀ ਬਣੀ ਮੈਨੂੰ ਸਾਨੂੰ ਸਮਝ ਨਹੀਂ ਪੈਂਦੀ ਵੀ ਉਹ ਬੈਕਅਪ ਕਰ ਗਏ ਆਪਦੀ ਗੱਲ ਤੋਂ। ਜਿਹੜੇ ਭਾਈ ਭੁੱਲਰ, ਪ੍ਰੋਫੈਸਰ ਭੁੱਲਰ ਤੇ ਦਵਿੰਦਰਪਾਲ ਸਿੰਘ ਭੁੱਲਰ ਤੇ ਗੁਰਦੀਪ ਸਿੰਘ ਖੇੜਾ ਪੰਜਾਬ 'ਚ ਆਏ ਨੇ, ਉਹ ਉਸੇ ਫੈਸਲੇ ਦੀ ਇੱਕ ਕੜੀ ਸੀ, ਉਸੇ ਫੈਸਲੇ ਦੀ ਕੜੀ ਤਹਿਤ ਉਹ ਪੰਜਾਬ 'ਚ ਆਏ ਸੀਗੇ, ਪਰ ਉਦੋਂ ਬਾਅਦ ਉਹਨਾਂ ਨੂੰ ਰਿਲੀਜ਼ ਕਰਨ ਤੋਂ ਸਰਕਾਰ ਪਿੱਛੇ ਹਟ ਗਈ ਤੇ ਕਿਉਂ ਇਹ ਗੱਲ ਹੋਈ ਇਹਦੇ ਬਾਰੇ ਮੈਂ ਨਹੀਂ ਕੁਛ ਕਹਿ ਸਕਦਾ, ਪਰ ਬਿਲਕੁਲ ਉਹ
ਇਸ ਗੱਲ ਦੇ ਵਿੱਚ ਆਏ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਤੇ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਅਸੀਂ ਇਹਨਾਂ ਨੂੰ ਛੱਡਾਂਗੇ, ਪਰ ਉਹਨਾਂ ਨੇ ਨਹੀਂ ਛੱਡਿਆ। ਓਕੇ, ਮੇਰਾ ਅਗਲਾ ਸਵਾਲ ਇਹ ਹੈਗਾ ਕਿ ਇਹ ਤਾਂ ਇਲੈਕਟਿਡ ਆਫੀਸ਼ੀਅਲ ਜਿਹੜੀ ਕਮਾਨ ਸੰਭਾਲ ਰਹੇ ਨੇ ਪੰਜਾਬ ਦੀ, ਪਰ ਇਹਨਾਂ ਦੇ ਉੱਤੇ ਇੱਕ ਹੋਰ ਅਥਾਰਟੀ ਹੁੰਦੀ ਹੈ, ਚੀਫ ਮਿਨਿਸਟਰ, ਡਿਪਟੀ ਚੀਫ ਮਿਨਿਸਟਰ, ਹੋਮ ਮਿਨਿਸਟਰ, ਹੋਮ ਸੈਕਟਰੀ ਦੇ ਉੱਤੇ ਸਟੇਟ ਲੈਵਲ 'ਤੇ ਇੱਕ ਇਹਨਾਂ ਦੀ ਵੱਡੀ ਅਥਾਰਟੀ ਹੁੰਦੀ ਹੈ, ਉਹਨੂੰ ਆਪਾਂ ਗਵਰਨਰ ਕਹਿੰਦੇ ਹਾਂ, ਰਾਜਪਾਲ ਕਹਿੰਦੇ ਹਾਂ। ਕਿਆ ਰਾਜਪਾਲ ਜਾਂ ਗਵਰਨਰ ਦੇ ਆਫਿਸ ਤੋਂ ਕਿਸੇ ਨੇ, OSD ਨੇ, ਗਵਰਨਰ ਨੇ ਖੁਦ ਨੇ ਜਾਂ ਉਹਨਾਂ ਦੇ ਚੀਫ ਆਫ ਸਟਾਫ ਨੇ ਤੁਹਾਡੇ ਨਾਲ ਸੰਪਰਕ ਕਰਕੇ ਇਸ ਭੁੱਖ ਹੜਤਾਲ ਨੂੰ ਤੋੜਨ ਦੇ ਬਾਰੇ ਕੋਈ ਵਾਅਦਾ ਕੀਤਾ ਹੋਵੇ, ਤੁਹਾਡੇ ਇਸ ਭੁੱਖ ਹੜਤਾਲ ਨੂੰ ਹਟਾਉਣ, ਭੁੱਖ ਹੜਤਾਲ ਨੂੰ ਤੋੜਨ ਦੇ ਵਾਸਤੇ ਕੋਈ ਬੇਨਤੀ ਕੀਤੀ ਹੋਈ ਜਾਂ ਤੁਹਾਡੀਆਂ ਸ਼ਰਤਾਂ ਦੇ ਬਾਰੇ ਕੋਈ ਗੱਲਬਾਤ ਕੀਤੀ ਹੋਈ ਇਲੈਕਟਿਡ ਆਫੀਸ਼ੀਅਲਸ ਨੂੰ ਛੱਡ ਕੇ? ਦੋ ਵਾਰੀ ਗਵਰਨਰ ਆਫ ਪੰਜਾਬ ਨੂੰ ਮੈਮੋਰੈਂਡਮ ਦਿੱਤਾ ਗਿਆ। ਉਹ ਪਹਿਲੀ ਵਾਰੀ ਜਦੋਂ ਮੈਮੋਰੈਂਡਮ ਦਿੱਤਾ ਗਿਆ ਸੀ ਉਦੋਂ ਉੱਥੇ ਗੱਲਬਾਤ ਹੋਈ ਸੀ ਕਮੇਟੀ ਦੀ, ਮੈਂ ਦੋਨੇ ਵਾਰੀ ਉਹਦੇ ਵਿੱਚ ਉੱਥੇ ਨਹੀਂ ਗਿਆ। ਮੈਂ ਫਿਰ ਦੱਸਦਾ ਇੱਕ ਵਾਰ ਵੀ ਮੇਰਾ ਕੰਮ ਸੰਘਰਸ਼ ਲੜਨਾ ਨਹੀਂ ਹੈਗਾ। ਉਹਨਾਂ ਨੇ ਉਹਨਾਂ ਨੂੰ ਸਾਰੀ ਗੱਲ ਦੱਸੀ ਆ, ਮੈਮੋਰੈਂਡਮ ਦਿੱਤਾ, ਪਰ ਮੇਰੇ ਖਿਆਲ ਮੁਤਾਬਕ ਉਹਨਾਂ ਦਾ ਕੋਈ ਰਿਸਪੋਂਸ ਨਹੀਂ ਹੈਗਾ। ਉਹਨਾਂ ਨੇ ਕੋਈ, ਮੈਂ ਇਹੀ ਕਹੂੰਗਾ ਵੀ ਲੋੜ ਨਹੀਂ ਸਮਝੀ ਵੀ ਇਹਦੇ ਬਾਰੇ ਕੋਈ ਕੀਤਾ ਜਾਵੇ। ਐਕਚੁਅਲੀ ਜਿਸ ਟਾਈਮ ਤੁਸੀਂ ਕੋਈ ਮੈਮੋਰੈਂਡਮ ਦਿੰਦੇ ਹੋ ਉਹ ਸਰਕਾਰ ਨੂੰ ਫੋਰਵਰਡ ਕਰ ਦਿੱਤਾ ਜਾਂਦਾ ਹੈ, ਅਤੇ ਇਸਦਾ ਮਤਲਬ ਜੋ ਤੁਸੀਂ ਮੈਨੂੰ ਦੱਸ ਰਹੇ ਹੋ ਅਤੇ ਮੈਂ ਆਪਣੇ ਤਜਰਬਿਆਂ ਦੇ ਮੁਤਾਬਕ ਜਿਹੜੀ ਗੱਲਬਾਤ ਤੁਹਾਡੇ ਨਾਲ ਹੁਣ ਕਰਨ ਲੱਗਿਆਂ ਕਿ ਜਿਸ ਟਾਈਮ ਤੁਸੀਂ ਮੈਮੋਰੈਂਡਮ ਦਿੱਤਾ, ਗਵਰਨਰ ਨੇ ਸਿਰਫ ਇੰਨਾ ਹੀ ਐਕਸ਼ਨ ਲਿਆ ਕੇ ਉਹ ਫੋਰਵਰਡ ਕਰਤਾ ਪੰਜਾਬ ਗੌਰਮੈਂਟ ਨੂੰ, ਕਿਉਂਕਿ ਫੈਸਲੇ ਪੰਜਾਬ ਗੌਰਮੈਂਟ ਲੈਣੇ ਹੁੰਦੇ। ਪਰ ਜਿਸ ਟਾਈਮ ਗੌਰਮੈਂਟ ਫੈਸਲੇ ਨਹੀਂ ਲੈਂਦੀ ਉਸ ਟਾਈਮ ਗਵਰਨਰ ਉਹਦੇ ਵਿੱਚ ਆਪਣੀ ਓਪੀਨੀਅਨ ਇੰਟਰਜੈਕਟ ਕਰਦਾ ਜਾਂ ਆਪ ਉਹਦੇ 'ਚ ਸਟੈਪ ਇਨ ਕਰਦਾ ਅਤੇ ਸਰਕਾਰ ਤੋਂ ਹਟ ਕੇ ਫੈਸਲੇ ਲੈਂਦਾ। ਇੱਦਾਂ ਦਾ ਕੋਈ ਫੈਸਲਾ ਲਿੱਤਾ ਹੋਏ, ਇੱਦਾਂ ਦੀ ਕੋਈ ਉਹਨੇ ਕਾਰਵਾਈ ਕੀਤੀ ਹੋਏ, ਇੱਦਾਂ ਦੀ ਉਹਨੇ ਤੁਹਾਡੇ ਤੱਕ ਕੋਈ ਪਹੁੰਚ ਕੀਤੀ ਹੋਏ? ਨਹੀਂ ਕੀਤੀ ਜੀ, ਕੋਈ ਪਹੁੰਚ ਨਹੀਂ ਕੀਤੀ। ਸੋ ਇਸਦਾ ਮਤਲਬ ਪੰਜਾਬ ਸਰਕਾਰ ਤੁਹਾਡੇ ਫਾਦਰ ਸਾਹਿਬ ਦੀ, ਜਿਨ੍ਹਾਂ ਨੂੰ ਅਸੀਂ ਐਕਟੀਵਿਸਟ ਗਿਣਦੇ ਹਾਂ, ਜਿਹੜੀ ਇੰਨੀ ਲੰਬੀ ਭੁੱਖ ਹੜਤਾਲ ਕਰ ਰਹੇ 268 ਦਿਨਾਂ ਤੋਂ, ਉਹਨਾਂ ਦੀ ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਦੂਜੇ ਸ਼ਬਦਾਂ ਦੇ ਵਿੱਚ ਨਹੀਂ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਬਹੁਤ ਹੀ ਅਫਸੋਸਜਨਕ ਗੱਲ ਹੈਗੀ ਹੈ ਪਿਆਰੇ ਸਰੋਤਿਓ, ਮਾਤਾਓ, ਭੈਣੋ, ਬਜ਼ੁਰਗੋ, ਦੋਸਤੋ, ਕਿ ਅਗਰ ਤੁਸੀਂ ਇਸ ਐਕਟੀਵਿਸਟ ਦੀ ਭੁੱਖ ਹੜਤਾਲ ਦਾ ਜਿਹੜਾ ਏਜੰਡਾ ਹੈਗਾ ਉਹਦੀ ਸੁਣਵਾਈ ਨਹੀਂ ਵੀ ਕਰਨਾ ਚਾਹੁੰਦੇ, ਉਹਨੂੰ ਤੁਸੀਂ ਨਹੀਂ ਵੀ ਕਦਮ ਚੱਕਣਾ ਚਾਹੁੰਦੇ ਸਰਕਾਰ, ਪਰ ਇੱਕ ਜਾਨ ਨੂੰ ਤਾਂ ਬਚਾਇਆ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਹੈ। 268 ਦਿਨ ਤੋਂ ਜਿਹੜਾ ਬੰਦਾ ਭੁੱਖ ਹੜਤਾਲ 'ਤੇ ਬੈਠਾ, ਇਨਸਾਨੀਅਤ ਦਾ ਵੀ ਨਾਤਾ ਹੈਗਾ ਕਿ ਸਰਕਾਰ ਨੂੰ, ਖੁਦ ਪ੍ਰਕਾਸ਼ ਸਿੰਘ ਬਾਦਲ ਨੂੰ, ਗਵਰਨਰ ਨੂੰ ਜਾਂ ਹੋਮ ਮਿਨਿਸਟਰ ਔਰ ਹੋਮ ਸੈਕਟਰੀ ਨੂੰ ਜਾ ਕੇ ਉੱਥੇ ਉਹਨਾਂ ਨਾਲ ਗੱਲਬਾਤ ਕਰਕੇ ਆਸ਼ਵਾਸਨ ਜ਼ਰੂਰ ਦੇਣਾ ਚਾਹੀਦਾ ਔਰ ਕਦਮ ਜ਼ਰੂਰ ਚੱਕਣੇ ਚਾਹੀਦੇ ਨੇ। ਮੇਰੀ ਇਹ ਨਹੀਂ ਸਮਝ ਆ ਰਹੀ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਕਿਹੜੇ ਨਕਸ਼ੇ ਕਦਮ 'ਤੇ ਚੱਲ ਕੇ ਕਿਹੜਾ ਜਿਹੜਾ ਆਪਣੇ ਪੈਰਾਂ ਦੇ ਨਿਸ਼ਾਨ ਛੱਡ ਕੇ ਅੱਗੇ ਵਧਣਾ ਚਾਹੁੰਦੀ ਹੈ। ਮੇਰੀ ਪੁਰਜ਼ੋਰ ਬੇਨਤੀ ਹੈ ਕਿ ਅਗਰ ਤੁਸੀਂ ਇਨਸਾਨੀਅਤ ਦੇ ਨਾਲ ਵਾਸਤਾ ਰੱਖਦੇ ਹੋ, ਅਗਰ ਤੁਸੀਂ ਇਨਸਾਨੀਅਤ ਦੇ ਨਾਲ ਜੁੜੇ ਹੋਏ ਹੋ ਤਾਂ ਪੰਜਾਬ ਗੌਰਮੈਂਟ ਨੂੰ ਜ਼ਰੂਰ ਤੁਸੀਂ ਲਿਖ ਕੇ ਚਿੱਠੀ ਪਾਓ, ਈਮੇਲ ਭੇਜੋ ਜਾਂ ਜਿਸ ਵੀ ਤਰ੍ਹਾਂ ਤੁਸੀਂ ਕਰਨਾ ਚਾਹੁੰਦੇ ਹੋ। ਉਹਨਾਂ ਨੂੰ ਇਹ ਦੱਸੋ ਕਿ ਜਿਹੜੀ ਸੂਰਜ ਸਿੰਘ ਹੋਰਾਂ ਨੇ ਭੁੱਖ ਹੜਤਾਲ ਕੀਤੀ ਹੋਈ ਹੈ ਉਸ ਦੇ ਉੱਤੇ ਕੋਈ ਐਕਸ਼ਨ ਜ਼ਰੂਰ ਲਿੱਤਾ ਜਾਣਾ ਚਾਹੀਦਾ, ਉਹਨਾਂ ਦੀ ਜਾਨ ਬਚਾਉਣੀ ਚਾਹੀਦੀ ਹੈ ਅਤੇ ਜਿਹੜੇ ਬੰਦੀ ਹੈਗੇ ਨੇ, ਜਿਹੜੇ ਲੋਕ ਜੇਲ੍ਹਾਂ ਦੇ ਵਿੱਚ ਪਏ ਨੇ, ਉਹਨਾਂ ਨੂੰ ਰਿਹਾਅ ਕੀਤਾ ਜਾਣਾ ਚਾਹੀਦਾ। ਹਾਂਜੀ ਗੋਗੀ ਜੀ, ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ ਸਾਡੇ ਸਰੋਤਿਆਂ ਨੂੰ, KBIF 900 AM ਰੇਡੀਓ ਸਟੇਸ਼ਨ ਦਿਆਂ ਨੂੰ? ਮੈਂ KBS 900 ਦੇ ਸਰੋਤਿਆਂ ਨੂੰ ਇੱਕੋ ਹੀ ਗੱਲ ਫਿਰ ਕਹਿਣੀ ਚਾਹੁੰਦਾ, ਜਿਹੜੀ ਬਾਪੂ ਜੀ ਦਾ ਮੈਸੇਜ ਆ ਉਦੋਂ ਹਸਪਤਾਲ ਤੋਂ ਆ ਕੇ ਵੀ ਉਹਨਾਂ ਨੂੰ ਹੁਣ ਤੱਕ 5 ਵਾਰੀ ਚੱਕ ਕੇ ਹਸਪਤਾਲਾਂ ਦੇ ਵਿੱਚ ਲਿਜਾ ਕੇ ਦਵਾਈਆਂ ਦਿੱਤੀਆਂ ਗਈਆਂ, ਫੋਰਸ ਫੀਡ ਕੀਤੀ ਗਈ। ਇਸ ਵਾਰੀ ਹਾਈ ਕੋਰਟ ਦੀ ਪਟੀਸ਼ਨ ਦੇ ਸਦਕਾ ਉਹਨਾਂ ਨੂੰ ਇਸ ਗੱਲ ਤੋਂ ਵੀ ਵਾਂਝੇ ਰਹਿਣਾ ਪਿਆ ਵੀ 15 ਦਿਨਾਂ ਦੇ ਵਿੱਚ ਉਹਨਾਂ ਨੇ ਬਾਪੂ ਜੀ ਨੂੰ ਛੱਡਣਾ ਪਿਆ। ਘਰ ਆ ਕੇ ਬਾਪੂ ਜੀ ਦੀ ਉਹੀ ਗੱਲ ਸੀਗੀ ਵੀ ਉਹ ਆਪਦੀ ਜਿਹੜੀ ਭੁੱਖ ਹੜਤਾਲ 'ਤੇ ਆ ਉਹ 'ਤੇ ਦ੍ਰਿੜ ਨੇ, ਆਪਦੇ ਸੰਘਰਸ਼ 'ਤੇ ਦ੍ਰਿੜ ਨੇ ਅਤੇ ਆਖਰੀ ਦਮ ਤੱਕ ਸੰਘਰਸ਼ ਲੜਨਗੇ, ਜਾਂ ਬੰਦੀ ਉਹ ਕਿਸੇ ਵੀ ਧਰਮ ਦੇ ਹੋਣ, ਉਹ ਹਿੰਦੂ ਹੋਣ, ਉਹ ਮੁਸਲਮਾਨ ਹੋਣ, ਸਿੱਖ ਹੋਣ, ਉਹ ਇਸਾਈ ਹੋਣ, ਉਹ ਬੋਧੀ ਹੋਣ, ਉਹ ਜੈਨੀ ਹੋਣ, ਕੋਈ ਵੀ ਕਿਸੇ ਵੀ ਧਰਮ ਦਾ ਕੋਈ ਬੰਦੀ ਆ ਜਿਹਨੇ ਆਪਦੀ ਸਜ਼ਾ ਪੂਰੀ ਕਰ ਲਈ, ਗੱਲ ਸਿਰਫ ਉਹਨੇ ਵੀ ਜਿਹਨਾਂ ਨੇ ਸਜ਼ਾ ਪੂਰੀ ਕਰ ਲਈ ਉਹਨਾਂ ਨੂੰ ਛੱਡ ਦੇਣਾ ਚਾਹੀਦਾ। ਜੇ ਉਹ ਰਿਹਾ ਨਹੀਂ ਹੋਣਗੇ ਤਾਂ ਜਿਹੜੀ ਬਾਪੂ ਸੂਰਤ ਸਿੰਘ ਖਾਲਸਾ ਜੀ ਦੀ ਭੁੱਖ ਹੜਤਾਲ ਆ ਉਹ ਆਖਰੀ ਦਮ ਤੱਕ ਜਾਰੀ ਰਹੂਗੀ ਅਤੇ ਜਾਰੀ ਹੈਗੀ। ਇਹੀ ਸੁਨੇਹਾ, ਵਾਰੀ ਵਾਰੀ ਫੋਰਸ ਫੀਡ ਕਰਕੇ ਭੁੱਖ ਹੜਤਾਲ ਨੂੰ ਇੰਨਾ ਲੰਬਾ ਜ਼ਰੂਰ ਕੀਤਾ ਗਿਆ ਵੀ 5 ਵਾਰੀ ਉਹਨਾਂ ਨੂੰ ਚੱਕ ਕੇ ਹੋਸਪਿਟਲ ਲੈ ਜਾਂਦੇ ਆ, ਉੱਥੇ ਲਿਆ ਕੇ ਉਹਨਾਂ ਨੂੰ ਸਟੀਰੋਇਡ ਵਗੈਰਾ ਦਿੰਦੇ ਆ, ਉਹਨਾਂ ਨੂੰ ਹਰ ਤਰ੍ਹਾਂ ਦੀ ਧੱਕੇ ਦੇ ਨਾਲ
ਉਹਨਾਂ ਨੂੰ ਫੋਰਸ ਫੀਡ ਵੀ ਕਰ ਦਿਆ। ਇਸ ਵਾਰ ਤਾਂ ਉਹਨਾਂ ਨੇ 15 ਦਿਨ ਸਾਨੂੰ ਮਿਲਣ ਵੀ ਨਹੀਂ ਦਿੱਤਾ, ਬਾਪੂ ਜੀ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਵੀ ਉਹਨਾਂ ਦੇ ਕੀ ਹਾਲਾਤ ਨੇ, ਕਿੱਥੇ ਹੈਗੇ ਉਹ। ਇੰਨਾ ਪਤਾ ਸੀ ਵੀ ਸਾਨੂੰ ਵੀ ਇਸ ਹਸਪਤਾਲ 'ਚ ਨੇ, ਅਸੀਂ ਉੱਥੇ ਬਾਹਰ ਲਾਂਚ 'ਚ ਬੈਠ ਕੇ 15 ਦਿਨ ਕੱਟੇ ਨੇ, ਅਤੇ ਉਹਨਾਂ ਨੇ ਉਹਨਾਂ ਨਾਲ ਧੱਕੇਸ਼ਾਹੀ ਕੀਤੀ ਆ, ਉਹਨਾਂ ਨੂੰ ਟੋਰਚਰ ਵੀ ਕੀਤਾ, ਉਹਨਾਂ ਦੀਆਂ ਬਾਹਾਂ ਵੀ ਮਰੋੜੀਆਂ ਨੇ, ਅਤੇ ਉਹਨਾਂ ਦੇ ਨਾਲ ਮਤਲਬ ਇੱਕ ਅਣਮਨੁੱਖੀ ਤਸ਼ੱਦਦ ਕਰਕੇ 15 ਦਿਨ ਉਹਨਾਂ ਨੂੰ ਸਾਨੂੰ ਦੇਖਣ ਵੀ ਨਹੀਂ ਦਿੱਤਾ, ਅਤੇ ਇਸ ਗੱਲ ਦਾ ਮੈਨੂੰ ਦੁੱਖ ਵੀ ਆ। ਬਾਕੀ ਹਾਈ ਕੋਰਟ ਨੂੰ ਕੱਲ੍ਹ ਨੂੰ ਹੁਣ ਉਹਨਾਂ ਨੇ ਜਵਾਬ ਦੇਣਾ, ਪੰਜਾਬ ਸਰਕਾਰ ਨੇ ਅਤੇ PGI ਚੰਡੀਗੜ੍ਹ ਦੇ ਡਾਇਰੈਕਟਰ ਨੇ। ਸੋ ਸੰਗਤ ਨੂੰ ਇਹੀ ਬੇਨਤੀ ਆ, ਸਾਰੇ ਸਰੋਤਿਆਂ ਨੂੰ ਇਹੀ ਬੇਨਤੀ ਆ ਬਈ ਭੁੱਖ ਹੜਤਾਲ ਜਾਰੀ ਆ ਅਤੇ ਆਖਰੀ ਦਮ ਤੱਕ ਜਾਰੀ ਰਹੂਗੀ, ਜਾਂ ਬੰਦੀ ਬਾਹਰ ਆਉਣਗੇ ਜਾਂ ਆਖਰੀ ਦਮ ਤੱਕ ਬਾਪੂ ਜੀ ਲੜਾਈ ਲੜਨਗੇ। ਇਹ ਬਾਪੂ ਜੀ ਦਾ ਸੁਨੇਹਾ, ਮੇਰਾ ਸੁਨੇਹਾ ਨਹੀਂ ਹੈਗਾ, ਇਹੀ ਮੈਂ ਕਹਿਣਾ ਚਾਹੁੰਦਾ ਸੀਗਾ ਜੀ। ਥੈਂਕ ਯੂ ਗੋਗੀ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਨਾਲ ਜੁੜ ਬੈਠੇ, ਤੁਸੀਂ ਆਪਣੇ ਵਿਚਾਰ ਸਾਡੇ ਸਰੋਤਿਆਂ ਨਾਲ ਸਾਂਝੇ ਕੀਤੇ। ਔਰ ਮੈਂ ਆਈ ਵਿਲ ਸੇ ਦੈਟ ਹੈਟਸ ਆਫ ਟੂ ਐਕਟੀਵਿਸਟ ਸੂਰਤ ਸਿੰਘ, ਕਿਉਂਕਿ ਜਿਹੜੀ ਗੱਲਾਂ ਤੁਸੀਂ ਕਹੀਆਂ, ਮੈਂ ਉਹਨਾਂ ਨੂੰ ਇਹ ਕਿਹਾ ਵੀ ਜੇਕਰ ਤੁਸੀਂ ਮੇਰੀਆਂ ਗੱਲਾਂ ਨੂੰ ਬੜੇ ਧਿਆਨ ਨਾਲ ਸੁਣਿਆ ਹੋਵੇ, ਸ਼ੁਰੂ ਦੇ ਵਿੱਚ ਮੈਂ ਇਹ ਕਿਹਾ ਵੀ ਤੁਸੀਂ ਉਹਨਾਂ ਨੂੰ ਜਥੇਦਾਰ ਮੰਨਦੇ ਹੋ, ਐਕਟੀਵਿਸਟ ਮੰਨਦੇ ਹੋ, ਉਹਨਾਂ ਨੂੰ ਬਾਪੂ ਕਹਿੰਦੇ ਹੋ, ਮਿਸਟਰ ਕਹਿੰਦੇ ਹੋ, ਜਿਸ ਤਰ੍ਹਾਂ ਵੀ, ਪਰ ਮੈਂ ਜਿੱਥੇ ਤੱਕ ਤੁਹਾਡੇ ਫਾਦਰ ਸਾਹਿਬ ਨੂੰ ਬੁਲਾਵਾਂਗਾ, ਮੈਂ ਉਹਨਾਂ ਨੂੰ ਇੱਕ ਐਕਟੀਵਿਸਟ ਕਹਾਂਗਾ, ਕਿਉਂਕਿ ਉਹ ਜਾਤ ਧਰਮ ਬਿਰਾਦਰੀ ਤੋਂ ਹਟ ਕੇ ਜਿੰਨੇ ਵੀ ਬੰਦੀ ਨੇ, ਜਿੰਨੇ ਵੀ ਲੋਕ ਜੇਲ੍ਹਾਂ ਦੇ ਵਿੱਚ ਨੇ, ਉਹਨਾਂ ਸਾਰਿਆਂ ਦੀ ਰਿਹਾਈ ਦੇ ਵਾਸਤੇ ਗੱਲਬਾਤ ਕਰ ਰਹੇ ਨੇ, ਸਿਰਫ਼ ਇੱਕ ਸਿੱਖ ਜਥੇਬੰਦੀ ਦੇ ਜਿਹੜੇ ਲੋਕ ਨੇ ਉਹਨਾਂ ਦੀ ਗੱਲ ਨਹੀਂ ਕਰ ਰਹੇ, ਚਾਹੇ ਉਹ ਹਿੰਦੂ ਨੇ, ਮੁਸਲਿਮ ਨੇ, ਸਿੱਖ ਨੇ, ਈਸਾਈ ਨੇ, ਬੋਧੀ ਨੇ। ਜਿਸ ਟਾਈਮ ਇਹ ਗੱਲ ਆ ਜਾਂਦੀ ਹੈ ਜਾਤ ਧਰਮ ਬਿਰਾਦਰੀ ਤੋਂ ਹਟ ਕੇ ਅਗਰ ਕੋਈ ਬੰਦਾ ਕੋਈ ਕੰਮ ਕਰਦਾ, ਕੋਈ ਕਰਮ ਕਰਦਾ ਚੰਗਿਆਈ ਦੇ ਵਾਸਤੇ, ਵੀ ਸ਼ੁੱਡ ਕਾਲ ਹਿਮ ਐਨ ਐਕਟੀਵਿਸਟ। ਸੋ ਹੈਡਸ ਆਫ ਟੂ ਯੂਅਰ ਡੈਡ ਭਾਅ ਜੀ, ਅਤੇ ਮੇਰੀ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਨੇ। ਮੈਂ ਉਮੀਦ ਕਰਦਾ ਕਿ ਪੰਜਾਬ ਸਰਕਾਰ ਨੂੰ ਉਹ ਰੱਬ, ਉਹ ਵਾਹਿਗੁਰੂ, ਉਹ ਅੱਲਾਹ ਤਾਲਾ, ਉਹ ਰਾਮ, ਈਸਾ ਮਸੀਹ, ਜੀਸਸ, ਬੁੱਧ, ਜਿਹਨੂੰ ਵੀ ਜਿਹੜੇ ਵੀ ਰੂਪ ਦੇ ਵਿੱਚ ਜਿਸ ਟਾਈਮ ਤੁਸੀਂ ਸਾਰਿਆਂ ਦੇ ਵਾਸਤੇ ਚੰਗਿਆਈ ਸੋਚ ਰਹੇ, ਉਹ ਸਾਰੇ ਜਿਹੜੇ ਵੀ ਦੇਵੀ ਦੇਵਤਾ ਨੇ, ਜਿਹਨੂੰ ਵੀ ਕੋਈ ਮੰਨਦਾ, ਆਪਾਂ ਆਪਣੇ ਰੱਬ ਦੇ ਅੱਗੇ ਉਹ ਅਰਦਾਸ ਕਰਨਗੇ, ਅਤੇ ਤੁਹਾਡੇ ਫਾਦਰ ਸਾਹਿਬ ਨੂੰ ਹੋਰ ਜ਼ਿਆਦਾ ਰੱਬ ਸਟਰੈਂਥ ਦੇ, ਤਾਕਤ ਦੇ ਚੰਗੇ ਕੰਮ ਕਰਨ ਦੀ, ਅਤੇ ਪੰਜਾਬ ਸਰਕਾਰ ਨੂੰ ਸੋਧੀ ਦੇਵੇ ਕਿ ਉਹ ਸਹੀ ਕਦਮ ਚੱਕੇ। ਅਤੇ ਇਸ ਦੇ ਨਾਲ ਹੀ ਧੰਨਵਾਦ ਕਰਦੇ ਹਾਂ ਜੀ ਤੁਹਾਡਾ ਗੋਗੀ ਜੀ, ਏਅਰ 'ਤੇ ਆਉਣ ਦੇ ਵਾਸਤੇ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ। ਇਹ ਸੀਗੇ ਜੀ ਗੋਗੀ, ਜਿਹੜੇ ਕਿ ਸੂਰਤ ਸਿੰਘ ਉਹਨਾਂ ਦੇ ਬੇਟੇ ਨੇ, ਉੱਥੇ ਉਹਨਾਂ ਦੀ ਸੇਵਾ ਕਰ ਰਹੇ ਨੇ। ਕਾਫੀ ਲੰਬੀ ਗੱਲਬਾਤ ਅਸੀਂ ਉਹਨਾਂ ਨਾਲ ਕੀਤੀ ਏਅਰ ਦੇ ਉੱਤੇ, ਤੁਸੀਂ ਸਾਰਿਆਂ ਨੇ ਸੁਣਿਆ। ਪੰਜਾਬ ਦੇ ਵਿੱਚ ਜੋ ਹਾਲਾਤ ਨੇ ਚੰਗੇ ਨਹੀਂ ਗੇ, ਜੋ ਵਾਪਰ ਰਿਹਾ ਹੈਗਾ, ਬੀਂਗ ਏ ਹਿਊਮਨ ਬੀਂਗ, ਉਹਨਾਂ ਨੂੰ ਇਸ ਭੁੱਖ ਹੜਤਾਲ ਤੋਂ ਜਿੰਨੇ ਦਿਨ ਹੋ ਗਏ ਨੇ ਬੈਠੇ ਹੋਏ, ਪੰਜਾਬ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਨੂੰ ਮਨਾਉਣ, ਉਹਨਾਂ ਨੂੰ ਹਟਾਉਣ, ਅਤੇ ਜਿਹੜੇ ਸਹੀ ਫੈਸਲੇ ਕਰਨ, ਜਿਹੜੇ ਲੋਕ ਨਜਾਇਜ਼ ਜੇਲ੍ਹਾਂ ਦੇ ਵਿੱਚ ਨੇ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ, ਅਸੀਂ ਇਸ ਦਾ ਸਮਰਥਨ ਕਰਦੇ ਹਾਂ। ਲਓ ਜੀ ਦੋਸਤੋ, ਇਹ ਸਾਰੀ ਗੱਲਬਾਤ ਤੁਹਾਡੇ ਰੂਬਰੂ ਹੋਈ ਹੈ, ਤੁਸੀਂ ਖੁਦ ਸੁਣਿਆ ਗੋਗੀ ਦੀ ਜ਼ੁਬਾਨੀ, ਜਿਹੜੇ ਕਿ ਏਅਰ ਦੇ ਉੱਤੇ ਸਾਡੇ ਨਾਲ ਹੈਗੇ ਸੀ। ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਅਰਦਾਸ ਕਰੋਗੇ ਉਸ ਰੱਬ ਅੱਗੇ, ਉਸ ਪਰਮਾਤਮਾ ਅੱਗੇ, ਉਸ ਵਾਹਿਗੁਰੂ ਅੱਗੇ, ਉਸ ਅੱਲਾਹ ਤਾਲਾ ਦੇ ਅੱਗੇ ਕਿ ਪੰਜਾਬ ਸਰਕਾਰ ਨੂੰ ਪਰਮਾਤਮਾ ਸੋਧੀ ਦੇਵੇ ਸਹੀ ਕਦਮ ਚੱਕਣ ਦੀ। ਪੰਜਾਬ ਦੇ ਵਿੱਚ ਹਾਲਾਤ ਬਹੁਤ ਖਰਾਬ ਨੇ, ਹਰ ਇੱਕ ਨੂੰ ਪਤਾ। ਹੁਣ ਜਿਵੇਂ ਮੰਗਲ ਸਿੰਘ ਸੰਧੂ ਨੂੰ ਤਾਂ ਅਰੈਸਟ ਕਰ ਲਿਆ, ਬਾਕੀ ਬੰਦਿਆਂ ਨੂੰ, ਬਾਕੀ ਚੋਰਾਂ ਨੂੰ ਕਿਉਂ ਨਹੀਂ ਗ੍ਰਿਫਤਾਰ ਕੀਤਾ? ਦੋਸਤੋ, ਆਪਾਂ ਆਪਣੇ ਵਿਚਾਰ ਨੇ, ਹੋ ਸਕਦਾ ਕਿ ਕਈਆਂ ਨੂੰ ਮੇਰੇ ਵਿਚਾਰ ਚੰਗੇ ਨਾ ਲੱਗਦੇ ਹੋਣ, ਕਈਆਂ ਨੂੰ ਮਿਸਟਰ ਸੂਰਤ ਸਿੰਘ ਦੇ ਵਿਚਾਰ ਚੰਗੇ ਨਾ ਲੱਗਦੇ ਹੋਣ, ਕਈਆਂ ਨੂੰ ਗੋਗੀ ਦੇ ਵਿਚਾਰ ਚੰਗੇ ਨਾ ਲੱਗਦੇ ਹੋਣ, ਪਰ ਅਗਰ ਅਸੀਂ ਠੰਡੇ ਦਿਮਾਗ ਦੇ ਨਾਲ ਇੱਕ ਬੰਦ ਕਮਰੇ ਦੇ ਵਿੱਚ ਬੈਠ ਕੇ ਮੈਡੀਟੇਟ ਕਰਦੇ ਹੋਏ, ਆਪਣੇ ਮੈਡੀਟੇਸ਼ਨ ਕਰਦੇ ਹੋਏ ਸੋਚੀਏ, ਧਿਆਨ ਲਾਈਏ, ਅਤੇ ਅਸੀਂ ਦੇਖੀਏ ਕਿ ਜੋ ਕੁਛ ਉੱਥੇ ਵਾਪਰ ਰਿਹਾ ਉਹ ਗਲਤ ਹੋ ਰਿਹਾ। ਅਤੇ ਦੋਸਤੋ, ਬਟ ਮੈਂ ਜਿਸ ਟਾਈਮ ਬੋਲਦਾ, ਮੈਂ ਇਹ ਕਹਿੰਦਾ ਕਿ ਅਗਰ ਅਸੀਂ US ਸਿਟੀਜ਼ਨ ਹੈਗੇ ਹਾਂ ਤਾਂ ਸਾਨੂੰ ਇੱਥੋਂ ਦੀ ਸੋਚਣੀ ਚਾਹੀਦੀ ਹੈ, ਪਰ ਜਿਹੜੇ ਮੁਲਕ ਤੋਂ ਅਸੀਂ ਆਏ ਹੋਏ ਹਾਂ, ਜਿੱਥੇ ਸਾਡੇ ਰੂਟਸ ਨੇ, ਭੈਣ ਭਰਾ, ਮਾਂ ਬਾਪ, ਬੱਚੇ, ਰਿਸ਼ਤੇਦਾਰ ਰਹਿੰਦੇ ਨੇ, ਸਾਨੂੰ ਉੱਥੇ ਦਾ ਵੀ ਧਿਆਨ ਰੱਖਣਾ ਚਾਹੀਦਾ। ਸੋ ਦੋਸਤੋ, ਤੁਹਾਡੀਆਂ ਦੁਆਵਾਂ ਦੇ ਨਾਲ, ਹੋ ਸਕਦਾ ਤੁਹਾਡੀਆਂ ਅਰਦਾਸਾਂ ਦੇ ਨਾਲ, ਪੰਜਾਬ ਸਰਕਾਰ ਕੋਈ ਸਹੀ ਕਦਮ ਚੱਕੇ। ਲਓ ਜੀ, ਇਹਨਾਂ ਗੱਲਾਂ ਦੇ ਨਾਲ ਹੀ ਤੁਹਾਨੂੰ ਇੱਕ ਹੋਰ ਗੀਤ ਦੇ ਨਾਲ ਰੂਬਰੂ ਕਰਾਉਂਦੇ ਹਾਂ। ਪੇਸ਼ ਕਰਨ ਜਾ ਰਿਹਾ ਢਹਿ ਪਈ ਵਾਲਾ ਕੁਲਵਿੰਦਰ ਬਿੱਲਾ, ਗਾਥਾ ਸੁੱਚੇ ਸੂਰ। ਪਾਪੀ ਬਲਬੀਰੋ ਕਾਣੀ ਕਰ
देखी कि दबी दीना खोला गए बंदूक का सुची आवे दबी दीना खोला गए बंदूक का फौज चो लैके छुट्टी सुचा सी करे दीना देखी कितने दबी दीना खोला गए बंदूक दा सुची आवे दबी दीना खोला गए बंदूक दा देखी कितने दबी दीना खोला गए बंदूक दा सुची आवे दबी दीना खोला गए बंदूक दा पिंड बिच लगे आसी खाना कुकर नू कुकरा यार मार के भी सुचे ना देखी किते सुचे आवे देखी किते दबदी ना खोलावे।